ਸ੍ਰੀਕਾਲ ਦੋਸਤੋ, ਅੱਜ ਮੁੱਲਾਂਪੁਰ ਮੰਡੀ ਸੁਖਦੇਵ ਚੱਕ ਜੀ ਕਾਰਯੋਗ ਸਾਰੇ ਸਾਥੀ ਔਰ ਬਹੁਤ ਵੱਡੀ ਪੱਧਰ ਤੇ ਠੱਗੀ ਜਿਹੜੀ 2015 ਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਅੰਦਰ ਬਾਰਦਾਨਾ ਠੱਗੀ ਦੇ ਨਾਮ ਦੇ ਉੱਤੇ 7500 ਕਰੋੜ ਰੁਪਏ ਦੀ ਕੈਰੋਂ ਐਂਡ ਬਾਦਲ ਕੋਟਰੀ ਬਾਦਲ ਪਰਿਵਾਰ ਤੇ ਕੈਰੋਆਂ ਨੇ ਰਲ ਕੇ ਕਿਸਾਨ ਦਾ ਜਿਹੜਾ ਬਾਰਦਾਨਾ ਖਰੀਦਿਆ ਜਾਂਦਾ ਨਾ ਝੋਨਾ ਭਰਨ ਵਾਸਤੇ, ਸੋ ਅੱਜ ਉਸੇ ਪੈਟਰਨ ਦੇ ਵਿੱਚ ਉਸੇ ਤਰੀਕੇ ਦੇ ਨਾਲ ਜਿਵੇਂ 10 ਸਾਲ ਬਾਦਲਾਂ ਦੀ ਜੁੰਡਲੀ ਨੇ ਮਾਫੀਆ ਨੇ ਪੰਜਾਬ ਨੂੰ ਲੁੱਟਿਆ, ਸੋ ਉਸੇ ਤਰੀਕੇ ਦੇ ਨਾਲ ਅੱਜ ਕੈਪਟਨ ਤੇ ਕਾਂਗਰਸੀ ਲੱਗੇ ਹੋਏ ਆ। ਅਸੀਂ ਆਹ ਮੁੱਲਾਂਪੁਰ ਮੰਡੀ ਚੈੱਕ ਕੀਤੀ ਹੈ, 700 ਗ੍ਰਾਮ ਦੀ ਖਾਲੀ ਬੋਰੀ ਹੈ ਦੋਸਤੋ, 700 ਗ੍ਰਾਮ ਦੀ ਬੋਰੀ ਖਰੀਦੀ, ਮਹਿੰਗੇ ਭਾਅ ਤੇ ਵਜਨ ਖਰੀਦਿਆ ਉਹਦਾ ਘੱਟ। ਅਸੀਂ ਆਹ ਬੋਰੀਆਂ ਖਾਲੀਆਂ ਦਾ ਵਜਨ ਕੀਤਾ ਕੋਈ 484 ਗ੍ਰਾਮ, ਕੋਈ 500, ਕੋਈ 550, ਕੋਈ 525 ਗ੍ਰਾਮ, ਮਤਲਬ ਕਿ ਔਨ ਐਨ ਐਵਰੇਜ ਆਪਾਂ ਇੱਕ ਲਗਭਗ ਕਹਿ ਦਈਏ ਨਾ, ਤੇ ਹਰ ਬੋਰੀ ਦੇ ਵਿੱਚ ਕਿਸਾਨ ਵੀਰ ਦਾ ਤਕਰੀਬਨ 200 ਗ੍ਰਾਮ ਜੀਰੀ ਵੱਧ ਪੈ ਰਹੀ ਹੈ, 200 ਗ੍ਰਾਮ ਝੋਨਾ ਵੱਧ ਪੈ ਰਿਹਾ। ਤੇ ਪਿਛਲੇ ਵਰੇ ਪੂਰੇ ਪੰਜਾਬ ਦੇ ਵਿੱਚੋਂ 36 ਕਰੋੜ ਬੋਰੀਆਂ ਭਰੀਆਂ ਗਈਆਂ, ਜੇ 36 ਕਰੋੜ ਬੋਰੀਆਂ ਨੂੰ ਗੁਣਾ 200 ਗ੍ਰਾਮ ਕਰ ਦਈਏ ਤੇ ਉਹਦੇ ਕਿਲੋ ਬਣਾ ਲਈਏ, ਕਿਲੋਆਂ ਦੇ ਕੁਇੰਟਲ ਬਣਾ ਕੇ ਤੇ ਉਹਨੂੰ 1590 ਦੇ ਨਾਲ ਕਰ ਦਈਏ ਗੁਣਾ, ਤੇ ਦੋਸਤੋ 95 ਕਰੋੜ ਰੁਪਇਆ ਬਣ ਜਾਂਦਾ। ਮਤਲਬ ਕਿ ਪਿਛਲੇ ਵਰੇ 95 ਕਰੋੜ ਰੁਪਏ ਦਾ ਕਿਸਾਨ ਭਰਾਵਾਂ ਦੇ ਨਾਲ ਇੱਕ ਬੋਰੀ ਦੇ ਵਿੱਚ 200 ਗ੍ਰਾਮ ਦੀ ਠੱਗੀ ਦੇ ਨਾਮ ਦੇ ਉੱਪਰ ਵੱਡਾ ਠੱਗਾ ਵੱਜਿਆ। ਤੇ ਜੇ ਹੁਣ ਆਪਾਂ ਜਿਹੜੇ ਖੁਦਕੁਸ਼ੀਆਂ ਸਾਡੇ ਵੀਰ ਕਰ ਗਏ ਕਿਸਾਨ, ਤੇ ਜੇ ਉਹਨਾਂ ਦੀ ਆਪਾਂ ਰਕਮ ਲਾ ਲਈਏ ਵੀ ਉਹਨਾਂ ਬੈਂਕਾਂ ਦੇ ਡਿਫਾਲਟਰ ਕਰਜ਼ਾਈ ਕਿੰਨੇ ਕੁ ਦੇ ਸੀ, ਤੇ ਉਹ 95 ਕਰੋੜ ਨਹੀਂ ਬਣੂਗਾ। ਤੇ ਮੈਂ ਮੰਡੀਕਰਨ ਬੋਰਡ ਦੇ ਸੈਕਟਰੀ ਸਾਹਿਬ ਨਾਲ ਗੱਲ ਕਰਕੇ ਹਟਿਆ, ਡਾਇਰੈਕਟਰ ਮੈਡਮ ਨੇ ਫੋਨ ਚੱਕਿਆ ਨਹੀਂ, ਸਵੇਰੇ ਉਹਨਾਂ ਨਾਲ ਵੀ ਰਾਬਤਾ ਕਰੂੰਗਾ, ਵਿਧਾਨ ਸਭਾ 'ਚ ਵੀ ਲੈ ਕੇ ਜਾਊਂਗਾ, ਤੇ ਤੁਹਾਨੂੰ ਵੀ ਅਪੀਲ ਕਰਦਾ ਦੋਸਤੋ। ਮੈਂ ਇੱਕ ਨੌਜਵਾਨ ਕਿਸਾਨ ਵੀਰ ਕੋਲ ਜਾ ਗਿਆ, ਕਹਿੰਦਾ ਬੈਂਸ ਸਾਹਿਬ ਕੰਡਾ ਵੱਡਾ ਸੀ, ਛੋਟੀ ਬੋਰੀ ਤੋਲੀਏ ਕਿਉਂ, ਮੈਂ ਵੀਰ ਤੇਰੀਆਂ ਬੋਰੀਆਂ ਫਰਜ਼ ਕਰ 100 'ਚ ਜੀਰੀ ਪੈਣੀ ਹੈ। ਆੜਤੀਆਂ ਨੂੰ ਕਿਹਾ ਵੀ 100 ਬੋਰੀਆਂ ਦਾ ਬੰਡਲ ਬੰਨ ਦੇ, 100 ਬੋਰੀਆਂ ਖਾਲੀ ਚੱਕ ਕੇ ਕੰਡੇ ਤੇ ਰੱਖ, ਉਹਦਾ ਕਾਪੀ ਪੈਨਸਲ ਦੇ ਉੱਤੇ ਵਜਨ ਲਿਖ ਲਾ। ਮੁੜ ਕੇ 100 ਭਰੀ ਬੋਰੀ ਦਾ ਤੇਰੇ ਕੋਲ ਵਜਨ ਆ ਗਿਆ, ਭਰੀ ਬੋਰੀ ਦੇ ਵਿੱਚੋਂ ਜਿਹੜਾ ਤੂੰ ਖਾਲੀ 100 ਬੋਰੀਆਂ ਦਾ ਵਜਨ ਕੀਤਾ ਮਾਈਨਸ ਕਰਦੇ, ਉਹ ਆੜਤੀ ਉਦੋਂ ਪੈਸੇ ਲਾ ਵੀ ਮੈਂ ਇੰਨੀ ਜੀਰੀ ਦਿੱਤੀ ਹੈ ਤੇ ਇੰਨੇ ਹੀ ਪੈਸੇ ਲੈਣੇ ਆ ਮੈਂ। ਜਿੰਨੀ ਦੇਰ ਤੱਕ ਦੋਸਤੋ ਆਪਾਂ ਵੀ ਅਵੇਅਰ ਨਹੀਂ ਹੋਵਾਂਗੇ ਤੇ ਜਿਹੜਾ ਠੱਗ ਤੰਤਰ ਹੈ ਨਾ, ਜਿਹੜਾ ਮਾਫੀਆ ਬਣਿਆ ਹੋਇਆ ਤੇ ਉਹ ਲੁੱਟਣੋਂ ਨਹੀਂ ਹਟੂਗਾ। ਇਹ ਮੈਂ ਜ਼ਰੂਰ ਇਨਸ਼ੋਰ ਕਰਦਾ ਕਿ ਤਕਰੀਬਨ ਹਰ ਵਰੇ 500 ਕਰੋੜ ਰੁਪਏ ਦਾ ਪਹਿਲਾਂ ਬੋਰੀਆਂ ਖਰੀਦਣ ਦੇ ਨਾਮ ਤੇ ਘਪਲਾ ਹੁੰਦਾ, ਤੇ ਤਕਰੀਬਨ 95 ਕਰੋੜ ਰੁਪਇਆ 200 ਗ੍ਰਾਮ ਕਿਸਾਨ ਦੀ ਜੀਰੀ ਵੱਧ ਪਾ ਕੇ 95 ਕਰੋੜ ਰੁਪਏ ਦਾ ਘਪਲਾ ਹਰ ਸਾਲ ਕਿਸਾਨ ਦੀ ਜੇਬ 'ਚ ਹੋ ਜਾਂਦਾ। ਪੰਜਾਬ ਵਿਧਾਨ ਸਭਾ ਦੇ ਵਿੱਚ ਤੁਸੀਂ ਭੇਜਿਆ ਤੇ ਉੱਥੇ ਜਾ ਕੇ ਜ਼ਰੂਰ ਚੌਕੀਦਾਰਾਂ ਕਰਾਂਗੇ, ਸਰਕਾਰ ਨੂੰ ਮਜਬੂਰ ਕਰਾਂਗੇ, ਜਿਹੜਾ 10 ਸਾਲ ਬਾਦਲ ਮਾਫੀਆ ਕਰਕੇ ਗਿਆ ਬਾਜ ਆ ਜਾਓ ਤੁਸੀਂ। ਬੜਾ ਸੰਤਾਪ ਹੋ ਗਿਆ ਪੰਜਾਬ ਦੇ ਲੋਕਾਂ ਨੇ ਬਾਦਲਾਂ ਦੇ ਹੱਥੋਂ, ਤੇ ਕਾਂਗਰਸ ਵਾਲਿਓ ਤੁਸੀਂ ਬਾਜ ਆ ਜਾਓ, ਕੈਪਟਨ ਸਾਹਿਬ ਕੋਈ ਚੱਜ ਦੀ ਗੱਲ ਕਰ ਲਓ। ਤੁਹਾਨੂੰ ਲੋਕਾਂ ਨੇ ਬਹੁਤ ਵੱਡੀ ਪੱਧਰ ਦੇ ਉੱਤੇ 70 MLA ਦੇ ਕੇ ਪੰਜਾਬ ਵਿਧਾਨ ਸਭਾ ਦੇ ਵਿੱਚ ਠੱਗੀਆਂ ਮਾਰਨ ਵਾਸਤੇ ਨੀ, ਜਿਹੜੀਆਂ ਬਾਦਲਾਂ ਨੇ ਠੱਗੀਆਂ ਮਾਰੀਆਂ ਨੇ ਉਹਨਾਂ ਦੀ ਮਲਮ ਪੱਟੀ ਕਰਨ ਵਾਸਤੇ, ਉਸ ਮਾਫੀਏ ਦੀ ਛਾਣਬੀਣ ਕਰਕੇ ਠੱਗੀਆਂ ਫੜਨ ਵਾਸਤੇ ਭੇਜਿਆ। ਸੋ ਦੋਸਤੋ ਜ਼ਰੂਰ ਤੁਹਾਨੂੰ ਅਪੀਲ ਕਰੂੰਗਾ ਵੀ ਆਪਣੀ ਜੀਰੀ 200-250 ਗ੍ਰਾਮ ਵੱਧ ਨਹੀਂ ਦੇਣੀ। ਹਰ ਮੰਡੀ ਦੇ ਵਿੱਚ ਜਿੱਥੇ ਕੋਈ ਪ੍ਰੋਬਲਮ ਦਿੱਕਤ ਆਵੇ, ਨਾ ਇਹ ਕੋਈ ਤੁਹਾਡਾ ਮੰਡੀ ਅਫਸਰ ਮੰਨੇ, ਨਾ ਕੋਈ ਆੜਤੀਆ ਵੀਰ ਮੰਨੇ, ਤੇ ਕਿਰਪਾ ਕਰਕੇ ਮੈਨੂੰ ਬੁਲਾ ਲਿਓ, ਮੈਂ ਤੁਹਾਡੇ ਫੋਨ ਦੇ ਉੱਤੇ ਜਦੇ ਹਾਜ਼ਰ ਹੋਵਾਂਗਾ। ਸਾਰਿਆਂ ਦਾ ਧੰਨਵਾਦ, ਤੇ ਸਾਰੇ ਇਸ ਜਾਗਰੂਕਤਾ ਮੁਹਿੰਮ ਨੂੰ ਜ਼ਰੂਰ ਜਿਹੜਾ ਅੱਗੇ ਤੋਂ ਅੱਗੇ ਸਪਰੈਡ ਜ਼ਰੂਰ ਕਰਿਓ। ਥੈਂਕ ਯੂ ਵੈਰੀ ਮੱਚ। ਚੰਗਾ ਜੀ।